ਤੁਸੀਂ ਕਦੋਂ ਦੇ ਕਬੂਤਰਾਂ ਦਾ ਖਿਆਲ ਰੱਖਣ ਦੇ ਹੋ? 1 ਮਹੀਨਾ ਹੋ ਗਿਆ। ਤੇ ਕਿੰਨੀ ਕੁ ਤਿਆਰੀ ਹੈ ਬਾਜ਼ੀ ਦੀ? ਬੜੀ ਅੱਛੀ ਤਿਆਰੀ ਹੈ। ਇਹ ਕਿੰਨਾ ਕੁ ਖਰਚਾ ਆ ਰਿਹਾ ਇੱਥੇ? ਖਰਚਾ ਕਦੀ ਗਿਣਿਆ ਹੀ ਨਹੀਂ। ਕਿੰਨਾ ਕੁ ਮਸਲਾ ਕੋਈ ਕਬੂਤਰਬਾਜ਼ ਵੇਖ ਰਹੇ ਨੇ ਕੋਈ ਉਹਨਾਂ ਬਦਾਮ ਲਿਆਂਦੇ ਸੀ। 1 ਮਣ ਬਦਾਮ? ਵਾਹ ਜੀ ਵਾਹ, ਠੀਕ ਹੋ ਗਿਆ। ਤੇ ਬਹੁਤਾ ਕਿਹੜਾ ਕਬੂਤਰ ਤੁਹਾਡਾ ਚਹੇਤਾ ਹੈ? ਮਾਸ਼ਾਅੱਲਾ ਜੀ ਇਹ ਸਾਰੇ ਕਬੂਤਰ ਹੀ ਸਾਡੇ ਬੜੇ ਨਸਲੀ ਨੇ। ਅੱਛਾ। ਇਹ ਸਵੇਰ ਡਾਨੇ ਆ ਤਕਰੀਬਨ 5:30 ਵਜੇ ਤੇ ਸ਼ਾਮ ਨੂੰ 6-7 ਵਜੇ ਤੱਕ ਰੱਖਦੇ ਨੇ। ਠੀਕ ਹੋ ਗਿਆ। ਤੇ ਇਹਨਾਂ ਨੂੰ ਬਦਾਮ ਪਾਏ ਹੋਏ ਤੁਸੀਂ ਤੇ ਇਹਨਾਂ ਨੂੰ ਕਿਉਂ ਨਹੀਂ ਪਾਏ? ਉਹਨਾਂ ਨੂੰ ਖਵਾਤੇ ਨੇ ਬਦਾਮ, ਹੁਣ ਉਹਨਾਂ ਨੂੰ ਖਵਾਏ ਨੇ ਕਬੂਤਰ। ਅੱਛਾ ਅੱਛਾ ਅੱਛਾ, ਠੀਕ ਹੋ ਗਿਆ। ਕੱਲ ਨੂੰ ਕਿਤੇ ਟਾਈਮ ਕੱਢੋ, ਤੁਹਾਨੂੰ ਪ੍ਰਵਾਜ਼ ਇਹਨਾਂ ਚੈੱਕ ਕਰਵਾ, ਸ਼ਾਮ ਨੂੰ ਬਹਿੰਦੇ ਹੋਣਗੇ। ਓਕੇ ਹੋ ਗਿਆ ਜੀ, ਓਕੇ ਹੋ ਗਿਆ। ਸਵੇਰ ਪ੍ਰਵਾਜ਼ ਵੀ ਦੇਖਾਂਗੇ ਜੀ।